इत्थे वातावरण यह बनाता जिहड़ा भी कोई मोदी या बीजेपी के खिलाफ बोले उन्हूं देश के विरुद्ध जानी बोलिया सामत कर दिता जांदा। कोई मेरी पार्टी क्लेम करे कि असीं बीजेपी नूं हरा देंगे, दैट इज़ रोंग। कांग्रेस कल्ली कहे कि असीं बीजेपी नूं हरा देंगे, ये भी संभव नहीं। साड़ी पार्टी की बड़ी सीरीयस एफर्ट्स है कि बीजेपी के विरोधी जिन्या भी पोलिटिकल फोर्सेज ने, चाहे वह रीजनल पार्टी है चाहे नैशनल पार्टीज ने, असी उन्होंने एक प्लेटफार्म से इकट्ठे करने लिए CPI यतनशील है। असी शायद बीजेपी नूं हराइए और बीजेपी नूं हराया जाना बड़ा जरूरी है कि जे 2024 बीजेपी ना हराई गई तो 2024 तो बाद हिंदुस्तान कोई इलेक्शन नहीं होने। भगत सिंह ने बड़ा स्पष्ट शब्दों में कहा कि कल्ला अंग्रेजों तो आजादी लेनी साडा मकसद नहीं, असी यह चाहते अंग्रेजों तो बाद जिहड़ी भी इत्थे राजसत्ता बने जिहड़ी भी सरकार बने वो इस गल की गरंटी करे कि ना तो कोई देश दूजे देश नूं लुटे, ना मनुख जिहड़ा किसी मनुख नूं लुटे, कि सिख ते कम्युनिस्ट कोई बखरी चीज़ है, इज़ टोटली रोंग। मेरा ख्याल है भी अकाली मोर्चियां दा इतिहास ये लिखा तो किसी कम्युनिस्ट ने लिखा, जिन्हें गादरी बाबे आए वह तो सारे सिख से, मजोरिटी अमृतधारी से, बाद कम्युनिस्ट बने किदा सिखां दा ते आ कम्युनिस्टां दा किस गल का विरोध है? असी तो बाबे की बाणी ते पहरा देन बाणे आ। असल दे विच सरकार चुनी भावें लोगों ने है पर इहनू चलाउण दा काम जिहड़े अडानी बानी कर रहे है। अज डॉक्टर अंबेडकर का बनाया संविधान भी खतरे च है। महक दे अंग्यारियां ते सौंदे रहे ने लोक, इस तरह भी रातां नूं रुशनाउंदे रहे ने लोक, ना कतल होए ना होवणगे इश्क दे इह गीत, मौत दी सरदल ते बै गाउंदे रहे ने लोक। सत श्री अकाल, मैं सुखी मंघाणिया, तुसीं जुड़े हो सरलेख दे नाल। विधानसभा दीआं पौड़ियां बहुत सारे MLA चढ़े होणगे, पर जदों कोई MLA उत्थे चुप चपीते वापस आउंदे रहे तो लोगों ने उन्होंने गूंगा पहलवान शुरू कहना शुरू किया, पर जदों CPI पंजाब तो कामरेड हरदेव सिंह अरसी लगातार दो बार बरलाडा विधानसभा हल्के तो MLA बने तो उन्होंने सर्वोत्तम बुलारा होने का माण अज ही प्राप्त है, हमेशा रहेगा। अज CPI दे दफ्तर पहुँचे हाँ, CPI की एक मीटिंग है, उस संबंधी तो पंजाब की आबो हवा प्रति कुछ सवाल ने, कर दें गलबात। हाँ सर, सत श्री अकाल जी, स्वागत है सर। थोड़ा भी बहुत बहुत धन्यवाद जी, और थोड़े राही सारे दर्शकों का भी बहुत बहुत धन्यवाद, तो प्यार भरी सत श्री अकाल। अज जो मीटिंग रखी हुई है, इस मीटिंग का मुख्य एजेंडा की है? बड़ा वधिया सवाल किया तुसी बंघाणिया जी। ये असल दे विच भारतीय कम्युनिस्ट पार्टी ने देश पद्धर ते एक कॉल दिती है जनसंपर्क मुहिम की, 14 जुलाई तो 15 मई तक लगभग एक महीना असी सारे हिंदुस्तान दे विच पिंडां च कस्बियां च शहरी बस्तियां दे विच एक प्रचार मुहिम जिहड़ी है वह लांच कर रहे हैं। साडा इहदा मेन स्लोगन होएगा 2000 दीआं चोणां च कि भाजपा हराओ, देश बचाओ और संविधान बचाओ। इस मुद्दे नूं लै के असी प्रचार मुहिम शुरू कर रहे हैं, और मैनूं इस गल दा बड़ा फखर है कि भारतीय कम्युनिस्ट पार्टी एक वो पार्टी है जिहड़ी हिंदुस्तान की दूजे पुरानी पार्टियां चो है। पहली पार्टी वो है जिहड़ी 1885 दे विच कांग्रेस की स्थापना हुई, उस तो बाद अगर कोई पार्टी सब तो पुरानी है तो CPI है जिहदी स्थापना 1925 दे विच हुई। असीं जी देश की आज़ादी वास्ते लड़े, बहुत वड्डे सैक्रीफाइस किए, आज़ादी के दौरान असीं लोगों के सवाल लेके भी लड़े, फ्यूडलिज्म के खिलाफ लड़े, रजवाड़ा शाही के खिलाफ लड़े, और जिस तरह पंजाब दे विच अकाली मोर्चा दे विच भी कम्युनिस्टां ने अगे होके जिहड़े अंग्रेजां दे पिट्ठू सी महंत उन्हां तों गुरु घर आजाद करवाउण दे विच भी कम्युनिस्टां दा बड़ा मोहरी रोल जिहड़ा ओह रिहा है। मैं अपनी गल नूं संखेप दे विच करदा होया, कोई 16 लाख एकड़ जमीन बिना किसी बहुत वड्डे नुकसान दे बिस्वेदारां तों लै के जिहड़े मजारे सी उन्हां दे विच तकसीम कीती गई, उन्हां नूं जमीनां दे मालक बनाया गया। और जिस तरह पंजाब दे विच बैटरमेंट का मोर्चा लड़िया, जदों भाखड़ा नहर पंजाब दे विच निकली
ਤਾਂ ਕੈਰੋਂ ਸਰਕਾਰ ਨੇ 104 ਕਰੋੜ ਰੁਪਈਆ ਖੁਸ਼ਹਾਲੀ ਟੈਕਸ ਦਾ ਨਾਂ ਦੇ ਕੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਪਾਇਆ ਗਿਆ। ਉਦੋਂ ਵੀ ਸਾਡੀ ਜਿਹੜੀ ਕਿਸਾਨ ਸਭਾ CPI ਦੀ ਉਹਨੇ ਅਗਵਾਈ ਕੀਤੀ, ਬਹੁਤ ਵੱਡਾ ਅੰਦੋਲਨ ਚੱਲਿਆ, ਕੋਈ 25-30 ਹਜ਼ਾਰ ਲੋਕ ਜੇਲ੍ਹਾਂ ਦੇ ਵਿੱਚ ਗਏ, ਇੱਕ ਮਾਸ ਮੂਵਮੈਂਟ ਬਣ ਗਈ ਔਰ ਕੈਰੋਂ ਨੂੰ ਅੱਧਾ ਟੈਕਸ ਵਾਪਸ ਲੈਣਾ ਪਿਆ। ਔਰ ਲਗਾਤਾਰ ਮੈਂ ਤਾਂ ਕੁਛ ਗੱਲਾਂ ਦਾ ਘਟਨਾਵਾਂ ਦਾ ਜ਼ਿਕਰ ਕੀਤਾ ਕਿ ਕਮਿਊਨਿਸਟ ਪਾਰਟੀ ਦਾ ਪਿਛੋਕੜ ਬੜਾ ਕੁਰਬਾਨੀਆਂ ਭਰਿਆ ਔਰ ਬੜਾ ਪ੍ਰਾਪਤੀਆਂ ਭਰਿਆ। ਔਰ ਆਪਾਂ ਅੱਜ ਦੇ ਸਵਾਲ 'ਤੇ ਆ ਜਾਈਏ ਕਿ ਜਦੋਂ ਦੀ 2014 ਤੋਂ ਭਾਜਪਾ ਸਰਕਾਰ ਬਣੀ ਹੈ, ਇਹ ਮੁੱਖ ਤੌਰ 'ਤੇ ਜਿਹੜੀ ਕਾਰਪੋਰੇਟ ਲਾਬੀ ਹੈ, ਅਡਾਨੀ ਬਾਨੀ ਵਗੈਰਾ, ਇਹ ਉਹਨਾਂ ਦੀ ਪਿੱਠੂ ਸਰਕਾਰ ਹੈ। ਅਸਲ ਦੇ ਵਿੱਚ ਸਰਕਾਰ ਚੁਣੀ ਭਾਵੇਂ ਲੋਕਾਂ ਨੇ ਹੈ, ਪਰ ਇਹਨੂੰ ਚਲਾਉਣ ਦਾ ਕੰਮ ਜਿਹੜੇ ਅਡਾਨੀ ਬਾਨੀ ਕਰ ਰਹੇ ਹੈ, ਉਹਨਾਂ ਦੇ ਹੱਕ ਦੇ ਵਿੱਚ ਹੀ ਫੈਸਲੇ ਹੋ ਰਹੇ ਹੈ, ਉਹਨਾਂ ਨੂੰ ਰਾਇਤਾਂ ਦਿੱਤੀਆਂ ਜਾ ਰਹੀਆਂ, ਸਾਰਾ ਪਬਲਿਕ ਸੈਕਟਰ ਕੌਡੀਆਂ ਦੇ ਭਾਅ 'ਤੇ ਉਹਨਾਂ ਨੂੰ ਵੇਚੇ ਜਾ ਰਿਹਾ। ਅਮੀਰ ਗਰੀਬ ਦਾ ਜਿਹੜਾ ਪਾੜਾ ਉਹ ਬਹੁਤ ਭਿਆਨਕ ਹੱਦ ਤੱਕ ਜਿਹੜਾ ਉਹ ਵੱਧ ਗਿਆ। ਮਹਿੰਗਾਈ ਨੇ ਪਿਛਲੇ ਰਿਕਾਰਡ ਤੋੜਤੇ ਹੈ, ਬੇਰੁਜ਼ਗਾਰੀ ਨੇ ਪਿਛਲੇ ਸਾਰੇ ਰਿਕਾਰਡ ਤੋੜਤੇ ਹੈ। ਇਹਨਾਂ ਸਵਾਲਾਂ ਨੂੰ ਲੈ ਕੇ ਵੀ ਕਮਿਊਨਿਸਟ ਪਾਰਟੀ ਸੰਘਰਸ਼ ਕਰ ਰਹੀ ਹੈ। ਸਾਡੇ ਦੇਸ਼ ਦੀਆਂ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ, ਜਿਹੜੀਆਂ ਸਾਡੀ ਜਮਹੂਰੀਅਤ ਦੀ ਬੁਨਿਆਦ ਨੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ, ਉਹਨਾਂ ਨੂੰ ਅੰਗਹੀਣ ਬਣਾਇਆ ਜਾ ਰਿਹਾ। ਅੱਜ ਉਹ ਇਹਨਾਂ ਦੀਆਂ ਬਾਂਦੀ ਬਣ ਕੇ ਰਹਿ ਗਈਆਂ, ਚਾਹੇ ਉਹ CBI ਹੋਵੇ, ਚਾਹੇ ਇਲੈਕਸ਼ਨ ਕਮਿਸ਼ਨ ਹੋਵੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਚਾਹੇ ਸਾਡੀ ਇਨਕਮ ਟੈਕਸ ਹੋਵੇ, ਚਾਹੇ ED ਹੋਵੇ, ਉਹ BJP ਦੇ ਇਸ਼ਾਰਿਆਂ 'ਤੇ ਕੰਮ ਕਰਨ ਵਾਲੇ ਹੈ। ਔਰ ਜਿਹੜੇ BJP ਦੇ ਵਿਰੋਧੀ ਰਾਜਨੀਤਿਕ ਲੋਕ ਹੈ, ਉਹਨਾਂ ਨੂੰ ਚੁੱਪ ਕਰਾਉਣ ਵਾਸਤੇ ਇੱਕ ਹਥਿਆਰ ਉਹਨਾਂ ਦੇ ਹੱਥ ਦੇ ਵਿੱਚ ਹੈ, ਜਿਸ ਦੀ ਰੱਜ ਕੇ ਦੁਰਵਰਤੋਂ ਕੀਤੀ ਜਾ ਰਹੀ ਹੈ। ਉਹ ਜੁਡੀਸ਼ਰੀ ਦੇ ਵੀ ਮਗਰ ਪਈ ਹੋਈ ਹੈ ਸਰਕਾਰ। ਜੁਡੀਸ਼ਰੀ ਦਾ ਜਿਹੜਾ ਇੰਡੀਪੈਂਡੈਂਟ ਕਰੈਕਟਰ ਹੈ, ਇਹ ਨਹੀਂ ਚਾਹੁੰਦੀ ਕਿ ਇੰਡੀਪੈਂਡੈਂਟ ਜੁਡੀਸ਼ਰੀ ਹੋਵੇ, ਇਹ ਚਾਹੁੰਦੇ ਆ ਕਿ ਬਾਕੀ ਸੰਸਥਾਵਾਂ ਦੀ ਤਰ੍ਹਾਂ ਜੁਡੀਸ਼ਰੀ ਵੀ ਜਿਹੜੀ ਹੈ ਸਾਡੀ ਗੁਲਾਮ ਬਣ ਕੇ ਕੰਮ ਕਰੇ। ਔਰ ਜਿਹੜਾ ਦੱਬਿਆ ਕੁਚਲਿਆ ਸਭ ਤੋਂ ਪੀੜਿਤ ਵਰਗ ਸੀ, ਉਹਦੀ ਅਗਰ ਸੰਵਿਧਾਨ ਦੇ ਵਿੱਚ ਕੋਈ ਥਾਂ ਬਣਾਈ, ਉਹਦੇ ਹੱਕਾਂ ਦੀ ਕੋਈ ਰਾਖੀ ਦਾ ਸਵਾਲ ਸੰਵਿਧਾਨ ਦੇ ਵਿੱਚ ਉੱਭਰ ਕੇ ਲਿਆਂਦਾ ਗਿਆ, ਉਹ ਡਾਕਟਰ ਅੰਬੇਦਕਰ ਨੇ। ਅੱਜ ਡਾਕਟਰ ਅੰਬੇਦਕਰ ਦਾ ਬਣਾਇਆ ਸੰਵਿਧਾਨ ਵੀ ਖਤਰੇ 'ਚ ਹੈ। ਔਰ ਸਾਡਾ ਜਿਹੜਾ ਸੰਵਿਧਾਨ ਦੇ ਵਿੱਚ ਰਾਜਾਂ ਨੂੰ ਜੋ ਅਧਿਕਾਰ ਦਿੱਤੇ ਹੈ, ਜਿਹੜਾ ਸਾਡਾ ਕਰੈਕਟਰ ਹੈ ਹਿੰਦੁਸਤਾਨ ਦੇ ਕੰਸਟੀਟਿਊਸ਼ਨ ਦਾ, ਫੈਡਰਲਿਜ਼ਮ ਦਾ, ਅੱਜ ਉਹ ਵੀ ਖਤਰੇ ਦੇ ਵਿੱਚ ਹੈ। ਇੱਥੇ ਵਾਤਾਵਰਨ ਇਹ ਬਣਾਤਾ, ਜਿਹੜਾ ਵੀ ਕੋਈ ਮੋਦੀ ਜਾਂ BJP ਦੇ ਖਿਲਾਫ ਬੋਲੇ, ਉਹਨੂੰ ਦੇਸ਼ ਦੇ ਵਿਰੁੱਧ ਜਾਣੀ ਬੋਲਿਆ ਸਾਬਤ ਕਰ ਦਿੱਤਾ ਜਾਂਦਾ, ਇੱਕ ਤਰ੍ਹਾਂ ਨਾਲ ਉਹ ਦੇਸ਼ ਵਿਰੋਧੀ ਹੈ। ਹਾਲਾਂਕਿ ਦੇਸ਼ ਵੱਖਰਾ, ਸਰਕਾਰ ਵੱਖਰੀ ਹੈ। ਅਸੀਂ ਬੁਢਲਾਡਾ ਮੰਡੀ 'ਚ ਇੱਕ ਬਹੁਤ ਵੱਡੀ ਮਈ ਦੇ ਆਖਰ ਦੇ ਵਿੱਚ ਕੋਈ ਡੇਟ ਅੱਜ ਤੈਅ ਕਰ ਲਾਂਗੇ, ਇੱਕ ਬਹੁਤ ਵੱਡੀ ਵਿਸ਼ਾਲ ਜਿਹੜੀ ਪੋਲੀਟੀਕਲ ਜਿਹੜੀ ਇੱਕ ਰੈਲੀ ਹੈ, ਉਹ ਵੀ ਅਸੀਂ ਬੁਢਲਾਡਾ ਮੰਡੀ ਦੇ ਵਿੱਚ ਕਰਾਂਗੇ। ਬੁਢਲਾਡਾ ਮੰਡੀ ਤੋਂ ਬਾਅਦ ਸਾਡੀ ਪ੍ਰਪੋਜ਼ਲ ਹੈ ਕਿ ਜੂਨ ਦੇ ਮਿਡਲ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਇੱਕ ਵੱਡੀ ਰੈਲੀ ਮਾਨਸਾ ਦੇ ਵਿੱਚ ਵੀ ਕਰਾਂਗੇ। ਸੋ ਅਸੀਂ ਪਿੰਡਾਂ 'ਚ ਨੁੱਕੜ ਮੀਟਿੰਗਾਂ, ਵਿਹੜਾ ਮੀਟਿੰਗਾਂ, ਸ਼ਹਿਰਾਂ ਦੇ ਵਿੱਚ ਬਸਤੀਆਂ ਦੇ ਵਿੱਚ ਨੁੱਕੜ ਮੀਟਿੰਗਾਂ, ਵਾਰਡ ਮੀਟਿੰਗਾਂ, ਇਸ ਤਰ੍ਹਾਂ ਜਿਹੜੀ ਅਸੀਂ ਗ੍ਰਾਸ ਰੂਟ ਤੱਕ ਜਿਹੜੀ ਇਹ ਪ੍ਰਚਾਰ ਮੁਹਿੰਮ ਸ਼ੁਰੂ ਕਰਦੇ, ਇਹਦੀ ਕਲਮੀਨੇਸ਼ਨ ਜਿਹੜੀ ਹੋਏਗੀ, ਇਹਦਾ ਜਿਹੜਾ ਐਂਡ ਹੋਏਗਾ, ਹਰ ਜਗ੍ਹਾ ਇੱਕ ਵੱਡੀ ਜਿਹੜੀ ਪੋਲੀਟੀਕਲ ਰੈਲੀ ਹੈ, ਉਸ ਰੈਲੀ ਦੇ ਰੂਪ ਦੇ ਵਿੱਚ ਇਸ ਮੁਹਿੰਮ ਦੀ ਜਿਹੜੀ ਉਹ ਸਮਾਪਤੀ ਅਸੀਂ ਕਰਾਂਗੇ। ਕਿਹੜਾ ਰਾਗ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਬਾਹਰ ਕਰੇਗਾ? ਇਹ ਵੀ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ। BJP 2024 'ਚ ਫੇਰ ਪਾਵਰ ਕੈਪਚਰ ਕਰਨ ਵਾਸਤੇ ਹਰ ਉਹ ਹਰਬਾ ਜਿਹੜਾ ਘਟੀਆ ਤੋਂ ਘਟੀਆ ਉਹ ਵੀ ਇਸਤੇਮਾਲ ਕਰੇਗੀ। ਅੰਨਾ ਪੈਸਾ ਕਾਰਪੋਰੇਟਰਾਂ ਦਾ, ਜਿੰਨੇ ਫੰਡਸ ਵਗੈਰਾ ਇਲੈਕਸ਼ਨ ਦੇ ਵਿੱਚ ਬੋਨਸ ਦੇ ਨਾਂ 'ਤੇ ਦਿੱਤੇ ਜਾਂਦੇ ਹੈ, ਉਹਦਾ 75% ਵੀ BJP ਦੇ ਕੋਲ ਹੈ। ਔਰ ਬੜੀ ਸ਼ਰਮਨਾ ਤਰੀਕੇ ਨਾਲ ਹੁਣੀ 10 ਤਰੀਕ ਨੂੰ ਸਾਡੇ ਮੋਦੀ ਸਾਹਿਬ ਉੱਥੇ ਇੱਕ ਰੈਲੀ ਕਰਕੇ ਆਏ ਨੇ ਕਰਨਾਟਕਾ ਦੇ ਵਿੱਚ, ਜਗ੍ਹਾ ਸ਼ਾਇਦ ਮੇਰਾ ਨਾਂ ਕਨਫਿਊਜ਼ਨ ਹੋ ਰਿਹਾ ਵੀ ਕੀ ਹੈ, ਉੱਥੇ 9.5 ਕਰੋੜ ਰੁਪਈਆ ਸਰਕਾਰ ਨੇ ਖਰਚ ਕੀਤਾ। ਸੋ ਕਾਲਡ ਕਿਸੇ ਸਰਕਾਰੀ ਫੰਕਸ਼ਨ ਦਾ ਫੱਟਾ ਲਾ ਕੇ ਰੈਲੀ ਪੋਲੀਟੀਕਲ ਕੀਤੀ ਗਈ ਹੈ, ਕੋਈ 9.5 ਕਰੋੜ ਰੁਪਈਆ ਇਸ ਤਰ੍ਹਾਂ ਬੇਸ਼ਰਮੀ ਦੇ ਨਾਲ ਸਰਕਾਰ ਦਾ ਖਰਚ ਕੀਤਾ। ਔਰ ਇਹਦੇ 'ਚ ਦੇਖੋ, ਮੈਂ ਇੱਕ ਗੱਲ ਬੜੀ ਸਾਫ਼ ਕਰ ਦੇਣੀ ਚਾਹੁੰਦਾ, ਕੋਈ ਮੇਰੀ ਪਾਰਟੀ ਕਲੇਮ ਕਰੇ ਕਿ ਅਸੀਂ BJP ਨੂੰ ਹਰਾ ਦਿਆਂਗੇ, ਦੈਟ ਇਜ਼ ਰੋਂਗ। ਕਾਂਗਰਸ ਇਕੱਲੀ ਕਹੇ ਕਿ ਅਸੀਂ BJP ਨੂੰ ਹਰਾ ਦਿਆਂਗੇ, ਇਹ ਵੀ ਸੰਭਵ ਨਹੀਂ। ਸਾਡੀ ਪਾਰਟੀ ਦੀ ਬੜੀ ਸੀਰੀਅਸ ਐਫਰਟਸ ਹੈ ਕਿ BJP ਦੇ ਵਿਰੋਧੀ ਜਿੰਨੀਆਂ ਵੀ ਪੋਲੀਟੀਕਲ ਫੋਰਸਿਸ ਨੇ, ਚਾਹੇ ਉਹ ਰੀਜਨਲ ਪਾਰਟੀ ਹੈ ਚਾਹੇ ਨੈਸ਼ਨਲ ਪਾਰਟੀਜ਼ ਨੇ, ਅਸੀਂ ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਕਰਨ ਲਈ CPI ਯਤਨਸ਼ੀਲ ਹੈ, ਔਰ ਉਹਦਾ ਵਾਤਾਵਰਨ ਬਣ ਰਿਹਾ। ਔਰ ਜਿਹੜੀ ਹੁਣੀ ਪਾਰਲੀਮੈਂਟ ਦਾ ਸੈਸ਼ਨ ਸਮਾਪਤ ਹੋਇਆ, 19 ਪੋਲੀਟੀਕਲ ਪਾਰਟੀਆਂ ਨੇ ਯੂਨਾਈਟਿਡਲੀ ਇੱਕ ਮਤ ਹੋ ਕੇ ਇੱਥੇ BJP ਦਾ ਜਿਹੜਾ ਮੁਕਾਬਲਾ ਕੀਤਾ, ਅਡਾਨੀ ਦਾ ਜਿਹੜਾ ਗੜਬੜ ਚੌਥ ਹੋਈ ਹੈ, 10 ਲੱਖ ਕਰੋੜ ਲੋਕਾਂ ਦਾ ਪੈਸਾ ਜਿਹੜਾ ਮਰ ਗਿਆ, ਉਹਦੇ 'ਤੇ ਸਾਂਝੀ ਪਾਰਲੀਮੈਂਟਰੀ ਕਮੇਟੀ ਬਣਾਉਣ ਵਾਸਤੇ 19 ਪਾਰਟੀਆਂ ਨੇ ਇਕੱਠੇ ਹੋ ਕੇ ਜ਼ੋਰ ਲਾਇਆ। ਕੱਲ੍ਹ ਨਿਤੀਸ਼ ਕੁਮਾਰ ਜੀ,
नाल जिहड़ा तेजस्वी यादव है राष्ट्रीय जनता दल का जिहड़ा लीडर है उन्हां दी खड़गे नाल कांग्रेस का जिहड़ा प्रधान है ते राहुल गांधी नाल भी मीटिंग हुई है और ये वेलकम भी किया केजरीवाल साहब ने, केजरीवाल की पार्टी भी नाल है। सानू ये आस है कि असी एक बहुत बड़ा विशाल गठजोड़ बना के असी शायद बीजेपी नू हराइए और बीजेपी नू हराया जाना बड़ा जरूरी है। थोड़े इस चैनल दे राही मैं हिंदुस्तान दे लोकां नू जिथों तक भी थोड़ा चैनल ये जिहड़ी रिले होएगा कि जे 2024 च बीजेपी ना हराई गई तो 2024 तो बाद हिंदुस्तान च कोई इलैक्शन नहीं होनी, ये बड़ा स्पष्ट है। बीजेपी इलैक्शनां दा भोग पाएगी और इत्थे प्रेजिडेंट फार्म ऑफ जिहड़ी गौरमेंट है जिहदे कोले सारियां पावरस एक व्यक्ति कोले होणगियां, इस तरह का सिस्टम जिहड़ा बीजेपी का इरादा है। इस करके जे हिंदुस्तान नू डेमोक्रेसी नू बचाउणा है, हिंदुस्तान दे विच फिरकू सद्भावना कायम रखनी है, लोगों की भाईचारक साझ वधाउणी है और जिहड़ा पबलिक सैक्टर बचाउणा है तो बीजेपी नू हराया जाणा इस वेले मुख एजेंडा है। इहदे च असीं बड़ा सिंसीयरली और बड़ा सच्चे दिलों कोशिश कर रहे हैं कि सारियां एंटी बीजेपी जो पोलीटिकल फोर्सिज ने उन्हां नू असीं एक प्लेटफॉर्म ते इकट्ठा करिए और असीं होपफुल हाँ कि इहदे च शायद असीं जरूर कामयाब होईए। पंजाब की सत्ता ते काबज हुंदिया आम आदमी पार्टी डॉक्टर भीम राव अंबेदकर अते शहीद आजम सरदार भगत सिंह दी फोटो सरकारी दफ्तर लाने का ऐलान करती है, कि तुहानूं लगता है कि आम आदमी पार्टी पंजाब दे विच डॉक्टर भीम राव अंबेदकर ते शहीद आजम सरदार भगत सिंह दी विचारधारा ते खरा उतरने दी कोशिश कर रही है? देखो फोटोआं लाउण नाल ते कुछ नहीं हुंदा, चलो सत्कार ही हुंदा इन्हां महबूब लीडरां दा जिन्हां दी बड़ी कंट्रीब्यूशन है देश की आज़ादी दे विच कॉन्स्टिट्यूशन बनाउण दे विच। गल तो उन्हां दे विचारां ते अमल दी है, आया कोई पार्टी उन्हां दे डॉक्टर अंबेदकर दे विचारां ते अमल करदी है? जिहड़ा साढ़े समाज दा सब तो ज़्यादा पीड़ित वर्ग है दलित वर्ग, उहदी वैलफेयर दे लई कोई स्कीमां लिआउंदी है, उहनां नूं अपलिफ्ट करन दा कोई कम करदी है, उहनां नूं रुजगार दे मौके दिंदी है, फिर तो अंबेदकर दी फोटो लाउण दा फायदा है। जे तुसीं कम ही बिल्कुल उस दे उल्ट करने हैं फिर ये दिखावा करन दी कोई जरूरत नहीं। भगत सिंह ने बड़ा स्पष्ट शब्दां च कहा सी कि कल्ला अंग्रेज़ां तो आजादी लैनी साडा मकसद नहीं, असीं इह चाहुंदे हां अंग्रेज़ां तो बाद जिहड़ी भी इत्थे राज सत्ता बणे जिहड़ी भी सरकार बणे उह इस गल दी गरंटी करे कि ना तां कोई देश दूजे देश नूं लुटे, ना मनुख जिहड़ा किसे मनुख नूं लुटे, असीं उस तरह दा भारत जिहड़ा उह बनाउणा चाहुंदे हां। जे तां कोई सरकार उहदे इहनां विचारां ते पहरा दिंदी है तां असीं कह सकदे हां कोई सही वफादार है, पर जिथों तक तुसीं पंजाब दी सरकार दा है, देखो पंजाब की सरकार सेंटर ने खासकर जदों की बीजेपी आई है राज्यां नूं तां म्युनिसिपैलिटियां बनाता, राज्यां दे सारे अधिकार खोलिया, टैक्स का अधिकार खोलिया, इलाकों की अदला बदली करनी ये अधिकार भी उन्होंने कोले है, और साडा भाखड़ा ब्यास मैनेजमेंट बोर्ड है उहदे विचों भी साडी प्रतिनिधता खत्म है। ऐसा ऐसा सारे सूबियां तों अधिकार खोए जा रहे हैं, स्टेटां कोले कोई ज़्यादा अधिकार नहीं और सारिया स्टेटां इस वेले कर्जा ग्रस्त ने, केंद्र इन्हां दी बाह नहीं फड़ रहा। इस करके अज जिथे बीजेपी नूं हटाउणा है उहदे नाल जिहड़ा फैडरलिज्म है जिहनूं तोड़िया जा रहा, जिसदी संघी कुट्टी जा रही है, वह जिहड़ा संघी ढांचा उहनूं बचाउणा भी बड़ा वड्डा सवाल है। जलंधर लोक सभा सीट के अंतर्गत लतीफपुरा कांड वापरदा है, बहुत सारे घरां दा उजाड़ा हुंदा है, एक पास वह लोग बैठे ने दूसरे पास जिमनी चोण हो रही है, इस जिमनी चोण बारे की सोचते हो? देखो जिन्हें भी सवाल तुसीं कीते है नेचुरली कंपेन का एक हिस्सा बनेगा, विरोधी पार्टियां लतीफपुरा के लोगों के नाल जो एक बहुत वड्डा धक्का होया है कड़ाके की सर्दी के मकान ढाते तो लोग बाहर तंबू ला के बैठने लिए मजबूर होए है, ये मौजूदा राजकार की धिर में यह भुगतना पैना है। होर भी जेडे कोई होर सवाल जेडे पिछले समय च कुछ नैगेटिविटी ये सरकार की नोटिस नेचुरली विरोधी पार्टियां लैनगियां और अजे तो वो कोई भविखबाणी नहीं कर सकते, ना ही असी कोई CPI वालों हाल की घड़ी फैसला किया, असी कोई अगले हफ्ते पार्टी की जी स्टेट की डिसीजन मेकिंग बॉडी है वो मीटिंग करके असी अपन वोटों को की निर्देश देने हैं वो विचार वटांदरे तो बाद असी फैसला करांगे, वोटों पर पावांगे किनू पाउणी है, समय की की लोड़ है। देखो फिरका प्रस्त पार्टियां नूं असी नहीं वोट पा सकते, जिहड़ियां पार्टियां लोक विरोधी उन्हों नहीं पा सकते, साडी इह तरजीह होएगी कि देश के संदर्भ दे विच जो इस वेले वर्तमान स्थिति है कि जिहड़ी सैकूलर फोर्स है कोई वह सैकूलर फोर्स के हक के वोटां पैण, BJP नूं शिकस्त दित्ती जाए, होरां नूं शिकस्त दित्ती जाए, इस रोशनी च असीं अपना फैसला अगले हफ्ते मीटिंग दे विच करन जा रहे हैं। सिख आपस विच विरोधी ने जिहड़े लोग इस गल नूं प्रचार दे ने उन्हां नूं की कहना चाहोगे?
ਇਹ ਬੜਾ ਸ਼ਰਾਰਤਗੁਣ ਪ੍ਰਚਾਰ ਹੈ, ਸੋਚੀ ਸਮਝੀ ਇੱਕ ਸਾਜ਼ਿਸ਼ ਹੈ ਜਿਹੜੇ ਐਂਟੀ ਕਮਿਊਨਿਸਟ ਹੈ ਉਹਨਾਂ ਦੇ ਵੱਲੋਂ ਵੀ। ਅਸਲ ਦੇ ਵਿੱਚ ਤੁਸੀਂ ਵੇਖੋ ਵੀ ਜਿਹੜਾ ਕਿਸਾਨ ਅੰਦੋਲਨ ਹੋਇਆ ਇਤਿਹਾਸਕ ਦੁਨੀਆ ਦੇ ਵਿੱਚ, ਇਹ ਸਭ ਤੋਂ ਵੱਡਾ ਅੰਦੋਲਨ, ਸਭ ਤੋਂ ਲੰਬਾ ਚੱਲਿਆ, ਸਭ ਤੋਂ ਜ਼ਿਆਦਾ ਸੈਕਰੀਫਾਈਸ ਕੀਤਾ ਔਰ ਪੀਸਫੁੱਲ ਜਿਹੜਾ ਇਹ ਅੰਦੋਲਨ ਸੀ ਉਹਦੇ ਵਿੱਚ ਵੀ ਜਿਹੜੀਆਂ ਐਂਟੀ ਕਮਿਊਨਿਸਟ ਐਂਟੀ ਪੰਜਾਬ ਫੋਰਸਿਜ਼ ਹੈ ਔਰ ਏਜੰਸੀਆਂ ਜਿਨ੍ਹਾਂ ਦੇ ਪਿੱਛੇ ਕੰਮ ਹੈ ਉਹਨਾਂ ਨੇ ਕਿਸ ਤਰ੍ਹਾਂ ਦਾ ਇਹ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਕਿ ਸਿੱਖ ਅਤੇ ਕਮਿਊਨਿਸਟ ਕੋਈ ਵੱਖਰੀ ਚੀਜ਼ ਹੈ। ਇਟਸ ਟੋਟਲੀ ਰੋਂਗ। ਮੇਰਾ ਖਿਆਲ ਹੈ ਵੀ ਅਕਾਲੀ ਮੋਰਚਿਆਂ ਦਾ ਇਤਿਹਾਸ ਇਹ ਲਿਖਿਆ ਤਾਂ ਕਿਸੇ ਕਮਿਊਨਿਸਟ ਨੇ ਲਿਖਿਆ, ਫਿਰ ਸਿੱਖਾਂ ਤੋਂ ਅਸੀਂ ਕਿਵੇਂ ਅਸੀਂ ਕਮਿਊਨਿਸਟ ਪਾਰਟੀ ਦੇ ਵਿੱਚ ਸਾਰੇ ਵਰਗ ਨੇ, ਸਿੱਖਾਂ ਦੀ ਮੈਜੋਰਟੀ ਵੀ ਕਮਿਊਨਿਸਟ ਪਾਰਟੀ ਦੇ ਵਿੱਚ ਹੈ ਅਤੇ ਉਹ ਕਿੱਧਰ ਜਾਣਗੇ। ਔਰ ਇਸ ਤਰ੍ਹਾਂ ਦੇਸ਼ ਦੀ ਆਜ਼ਾਦੀ ਦੇ ਵਾਸਤੇ ਸਾਡੇ ਪੰਜਾਬੀਆਂ ਨੇ ਕੁਰਬਾਨੀਆਂ ਕੀਤੀਆਂ, ਕਮਿਊਨਿਸਟਾਂ ਨੇ ਕੁਰਬਾਨੀਆਂ ਕੀਤੀਆਂ। ਜਿੰਨੇ ਗਾਦਰੀ ਬਾਬੇ ਆਏ ਉਹ ਤਾਂ ਸਾਰੇ ਸਿੱਖ ਸੀ, ਮੈਜੋਰਟੀ ਅੰਮ੍ਰਿਤਧਾਰੀ ਸੀ, ਬਾਅਦ ਦੇ ਵਿੱਚ ਉਹ ਤਾਂ ਕਮਿਊਨਿਸਟ ਬਣੇ। ਕਿੱਦਾਂ ਸਿੱਖਾਂ ਦਾ ਅਤੇ ਆ ਕਮਿਊਨਿਸਟਾਂ ਦਾ ਕਿਸ ਗੱਲ ਦਾ ਵਿਰੋਧ ਹੈ? ਅਸੀਂ ਤਾਂ ਬਾਬੇ ਦੀ ਬਾਣੀ 'ਤੇ ਪਹਿਰਾ ਦੇਣ ਵਾਲੇ ਹਾਂ, ਜਿਸ ਬਾਣੀ ਨੂੰ ਸਿੱਖ ਵੀ ਮੰਨਦੇ ਹੈ। ਬਾਬੇ ਨੇ ਤਾਂ ਬਾਬਰਾਂ ਦੇ ਖਿਲਾਫ਼ ਜਿਹੜਾ ਬੜਾ ਨਿਤਾਰਾ ਕੀਤਾ, ਬਾਪ ਦੀ ਜੰਝ ਲੈ ਕਾਬਲੋਂ ਧਾਇਆ, ਸਭੇ ਸੰਜੀ ਬਾਲ ਸਦਾਏ, ਕੋਈ ਨਾ ਦਿੱਸੇ ਬਾਹਰਾ ਜੀਓ, ਕਾਲ ਖਾਏ ਕੁਛ ਹੱਥੋਂ ਦੇ, ਨਾਨਕਰਾ ਪਛਾਣੇ ਸੇ। ਅਸੀਂ ਤਾਂ ਬਾਬੇ ਦੀ ਉਸ ਰੋਸ਼ਨੀ ਜਿਹੜੀ ਉਹਨੇ ਗੁਰਬਾਣੀ ਦੇ ਵਿੱਚ ਦਿੱਤੀ ਹੈ, ਸਾਡਾ ਮਾਰਗਦਰਸ਼ਨ ਕੀਤਾ ਹੈ, ਅਸੀਂ ਤਾਂ ਆਪ ਆਪਣਾ ਉਸ ਨੂੰ ਆਤਮਸਾਤ ਕਰਕੇ ਜਿਹੜਾ ਚੱਲਦੇ ਹਾਂ, ਅਸੀਂ ਬੜੀਆਂ ਮਿਸਾਲਾਂ ਦਿੰਦੇ ਹਾਂ। ਇਸ ਕਰਕੇ ਸਾਡੀ ਤਾਂ ਜਮਾਤੀ ਤੌਰ 'ਤੇ ਸਾਂਝ ਹੈ। ਇਹ ਤਾਂ ਕੋਈ ਸ਼ਰਾਰਤੀ ਲੋਕ ਹੈ ਜਿਹੜੇ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕਰਦੇ ਆ, ਕੋਈ ਏਜੰਸੀਆਂ ਦੇ ਬੰਦੇ ਹੈ। ਬਿਲਕੁਲ ਇਹ ਫਜ਼ੂਲ ਦਾ ਸਵਾਲ ਹੈ। ਕਦੇ ਵੀ ਕੋਈ ਸਿੱਖ ਅਤੇ ਕਮਿਊਨਿਸਟਾਂ ਦਾ ਆਪਸ ਦੇ ਵਿੱਚ ਕੋਈ ਟਕਰਾਅ ਨਹੀਂ, ਦੋਨਾਂ ਦੇ ਵਿਚਾਰ ਸਾਂਝੇ ਹੈ। ਆਖਰੀ ਸਵਾਲ ਹੈ ਕਿ ਅੰਮ੍ਰਿਤਪਾਲ ਨੂੰ ਲੈ ਕੇ ਜੋ ਮਾਹੌਲ ਸਿਰਜਿਆ ਗਿਆ, ਲੋਕ ਤਾਂ ਇੱਥੋਂ ਤੱਕ ਵੀ ਸੋਚਦੇ ਨੇ ਵੀ 84 ਤੋਂ ਪਹਿਲਾਂ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ ਸੀਗਾ, ਕਿ ਇਹ ਮਾਹੌਲ ਬਾਰੇ ਜਿਹੜਾ ਪੰਜਾਬ ਦੀ ਆਬੋ ਹਵਾ ਬਾਰੇ ਹੈ, ਇਹਦੇ ਬਾਰੇ ਕੀ ਸੋਚਦੇ ਹੋ? ਮੈਂ ਦੋ ਸ਼ਬਦਾਂ 'ਚ ਤੁਹਾਡੀ ਗੱਲ ਦਾ ਜਵਾਬ ਦੇ ਦਿਆਂ ਨਾ। ਕਿਸਾਨ ਅੰਦੋਲਨ ਨੇ ਇੱਕ ਬਿਰਤਾਂਤ ਸਿਰਜਿਆ, ਉਹਨੇ ਲੋਕਾਂ ਦੀ ਭਾਈਚਾਰਕ ਸਾਂਝ ਮਜ਼ਬੂਤ ਕੀਤੀ, ਪੰਜਾਬ ਅਤੇ ਹਰਿਆਣੇ ਦੇ ਜਿਹੜੇ ਆ ਸੰਬੰਧ, ਭਾਈਚਾਰਕ ਸਾਂਝ ਉਹ ਮਜ਼ਬੂਤ ਕੀਤੀ। ਇਸ ਮੋਰਚੇ ਨੇ ਜਿਹੜਾ ਫੈਡਰਲਿਜ਼ਮ ਹੈ, ਰਾਜਾਂ ਦੇ ਅਧਿਕਾਰ ਹੈ, ਉਹ ਉਭਾਰ ਕੇ ਪੇਸ਼ ਕੀਤੇ। ਇਸ ਮੋਰਚੇ ਨੇ ਜਿਹੜਾ ਕਾਰਪੋਰੇਟਾਂ ਦੇ ਖਿਲਾਫ਼ ਲੜਾਈ ਦਾ ਮੁੱਢ ਮੰਨਿਆ ਔਰ ਅਲਟੀਮੇਟਲੀ ਬੀਜੇਪੀ ਨੂੰ ਮਜਬੂਰ ਹੋ ਕੇ 3 ਕਾਨੂੰਨ ਵਾਪਸ ਲੈਣੇ ਪਏ। ਬੀਜੇਪੀ ਦੀ ਉਦੋਂ ਦੀ ਜ਼ਹਿਰ ਘੋਲ ਰਹੀ ਹੈ ਕਿ ਜਿਹੜਾ ਕਿਸਾਨ ਮੋਰਚੇ ਨੇ ਬਿਰਤਾਂਤ ਸਿਰਜਿਆ ਸੀ, ਇਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਖੋਰਾ ਲਾਇਆ ਜਾਵੇ। ਆਹ ਜੋ ਕੁਛ ਪਿਛਲੇ ਤੁਸੀਂ 15-20 ਦਿਨਾਂ ਤੋਂ ਪੰਜਾਬ ਦੇ ਵਿੱਚ ਦੇਖਦੇ ਹੋ, ਇਹਦੇ ਪਿੱਛੇ ਅਸਲ ਦੇ ਵਿੱਚ ਏਜੰਸੀਆਂ ਅਤੇ ਭਾਜਪਾ ਹੀ ਹੈ। ਭਾਜਪਾ 2024 ਦੀਆਂ ਚੋਣਾਂ ਪੰਜਾਬ ਨੂੰ ਬਲੀ ਦਾ ਬੱਕਰਾ ਬਣਾ ਕੇ ਜਿੱਤਣਾ ਚਾਹੁੰਦੀ ਹੈ। ਇੱਥੇ ਖਾਲਿਸਤਾਨ ਦਾ ਮੁੱਦਾ ਉਭਾਰਿਆ ਜਾਏ, ਇਹਦੇ ਪਿੱਛੇ ਵੀ ਬੀਜੇਪੀ ਹੈ। ਔਰ ਹਿੰਦੂਆਂ ਦੇ ਵਿੱਚ ਇੱਕ ਸਹਿਮ ਦਾ ਵਾਤਾਵਰਨ ਪੈਦਾ ਕੀਤਾ ਜਾਏ, ਫਿਰ ਕੁਛ ਸਖਤੀ ਕੀਤੀ ਜਾਏ, ਫਿਰ ਇਹ ਪ੍ਰਚਾਰ ਕੀਤਾ ਜਾਏ, ਦੇਖੋ ਜੀ ਇਹ ਤਾਂ ਮੋਦੀ ਦੇ ਹੱਥਾਂ ਤੋਂ ਬਿਨਾਂ ਦੇਸ਼ ਸੁਰੱਖਿਅਤ ਨਹੀਂ, ਦੇਸ਼ ਟੁੱਟਣ ਤੋਂ ਅਗਰ ਕੋਈ ਬਚਾ ਸਕਦਾ ਤਾਂ ਇਹ ਮੋਦੀ ਸਾਹਿਬ ਹੈ। ਇਹ ਸਾਰੀ ਉਹਨਾਂ ਦੀ ਗਿਣੀ ਮੇਥੀ ਇੱਕ ਸਾਜ਼ਿਸ਼ ਹੈ, ਕਿਸਾਨ ਅੰਦੋਲਨ ਦੇ ਬਿਰਤਾਂਤ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ। ਪਰ ਮੈਨੂੰ ਪੰਜਾਬ ਦੇ ਲੋਕਾਂ 'ਤੇ ਵਿਸ਼ਵਾਸ ਹੈ, ਅਸੀਂ ਸੰਤਾਪ ਹੰਢਾ ਕੇ ਦੇਖ ਲਿਆ ਅੱਜ ਤੋਂ 30 ਸਾਲ ਪਹਿਲਾਂ, 80 ਤੋਂ 92 ਤੱਕ ਕਿੰਨਾ ਨੁਕਸਾਨ ਹੋਇਆ, ਕਿੰਨਾ ਪੰਜਾਬ ਪਿੱਛੇ ਚਲਾ ਗਿਆ। ਕੋਈ ਪੰਜਾਬੀ ਨਹੀਂ ਚਾਹੁੰਦੇ ਕਿ ਮੁੜ ਕੇ ਪੰਜਾਬ 'ਚੋਂ ਕਾਲੇ ਦਿਨ ਜਿਹੜੇ ਉਹ ਵਾਪਸ ਆ ਜਾਣ। ਇੱਥੇ ਅਮਨ ਦੀਆਂ ਸ਼ਕਤੀਆਂ ਮਜ਼ਬੂਤ ਹੈ ਔਰ ਜਿਹੜੀਆਂ ਸ਼ਕਤੀਆਂ ਸਾਡੀ ਭਾਈਚਾਰਕ ਸਾਂਝ ਤੋੜਨਾ ਚਾਹੁੰਦੀਆਂ, ਭਾਵੇਂ ਉਹ ਪੋਲੀਟੀਕਲ ਫੋਰਸਿਜ਼ ਨੇ, ਭਾਵੇਂ ਉਹ ਆਪਣਾ ਏਜੰਡਾ ਏਜੰਸੀਆਂ ਰਾਹੀਂ ਲਾਗੂ ਕਰਦੀਆਂ, ਉਹਨਾਂ ਨੂੰ ਮੂੰਹ ਦਿਖਾਉਣੀ ਪਏਗੀ। ਪੰਜਾਬ ਦੇ ਵਿੱਚ ਫਿਰ ਕੋਈ ਇਕਸੁਰਤਾ ਭੰਗ ਨਹੀਂ ਹੋਏਗੀ। ਪੰਜਾਬ ਦੇ ਲੋਕਾਂ ਨੂੰ ਜਾਂਦਿਆਂ ਦੇ ਕੀ ਕਹਿਣਾ ਚਾਹੁੰਦੇ ਹੋ? ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ, ਸਾਡੀ ਲੜਾਈ ਰੋਟੀ ਰੋਜ਼ੀ ਦੀ ਹੈ, ਸਾਡੀ ਲੜਾਈ ਰੁਜ਼ਗਾਰ ਦੀ ਹੈ, ਸਾਡੀ ਲੜਾਈ ਸਿੱਖਿਆ ਦੀ ਹੈ, ਸਾਡੀ ਲੜਾਈ ਬਿਹਤਰ ਇਲਾਜ ਦੀ ਹੈ। ਆਪਸ ਦੇ ਵਿੱਚ ਜਿਹੜਾ ਧਰਮ ਦੇ ਨਾਂ 'ਤੇ ਸਾਡੀ ਕੋਈ ਲੜਾਈ ਨਹੀਂ, ਸਾਡੀ ਫਿਰਕਿਆਂ ਦੀ ਕੋਈ ਲੜਾਈ ਨਹੀਂ, ਸਾਡੀ ਜਾਤ ਪਾਤ ਦੀ ਕੋਈ ਲੜਾਈ ਨਹੀਂ, ਇਹ ਸ਼ਰਾਰਤੀ ਲੋਕਾਂ ਦੇ ਨਾਅਰੇ ਨੇ। ਅਸੀਂ ਜਿਹੜੇ ਸਾਡੇ ਜ਼ਿੰਦਗੀ ਦੇ ਜੀਵਨ ਦੇ ਬਿਹਤਰ ਜੀਵਨ ਜਿਉਣ ਦੀਆਂ ਹਾਲਤਾਂ ਦੀ ਜਿਹੜੀ ਲੜਾਈ ਹੈ, ਸਾਨੂੰ ਉਹਦੇ 'ਤੇ ਧਿਆਨ ਕੇਂਦਰਿਤ ਕਰਕੇ ਇਕੱਠਾ ਹੋ ਕੇ ਆਪਣੇ ਹੱਕਾਂ ਲਈ ਲੜਨਾ ਚਾਹੀਦਾ, ਨਾ ਕਿ ਫਜ਼ੂਲ ਦੇ ਜਿਹੜੇ ਨਾਅਰਿਆਂ ਨੇ ਮਗਰ ਆਪਣੀ ਐਨਰਜੀ ਵੇਸਟ ਕਰਨੀ ਚਾਹੀਦੀ ਹੈ। ਇਹ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ। ਤੁਸੀਂ ਸੁਣਿਆ ਕਾਮਰੇਡ ਹਰਦੇਵ ਸਿੰਘ ਆਰਸੀ ਜੀ ਨੂੰ। ਅੱਜ ਪੰਜਾਬ ਦੇ ਹਰ ਸੂਝਵਾਨ ਲੋਕ ਪੰਜਾਬ ਦੇ ਜੋ ਹਾਲਾਤ ਹੋ ਰਹੇ ਨੇ, ਜੋ ਪੰਜਾਬ ਦੀ ਆਬੋ ਹਵਾ ਵਿੱਚ ਹੋ ਰਿਹਾ, ਉਸ ਨੂੰ ਲੈ ਕੇ ਚਿੰਤਤ ਨੇ। ਸਾਨੂੰ ਜ਼ਰੂਰਤ ਹੈ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਬਣਾਉਣ ਦੀ, ਆਪਣੇ ਹਿੱਤਾਂ 'ਤੇ ਆਪਣੇ ਹੱਕਾਂ 'ਤੇ ਪਹਿਰਾ ਦੇਣ ਦੀ। ਬਣੇ ਰਹੋ ਸਿਰਲੇਖ ਦੇ ਨਾਲ।